ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਤੁਹਾਡਾ ਆਪਣਾ ਫਤਿਹ ਸਿਆਂ। ਅਤੇ ਦੋਸਤੋ, ਜਿੱਦਾਂ ਕਿ ਕੁਛ ਦਿਨ ਪਹਿਲਾਂ ਮੈਂ ਇੰਸਟਾਗ੍ਰਾਮ 'ਤੇ ਸਟੋਰੀ ਪਾ ਕੇ ਸ਼ੇਅਰ ਕੀਤਾ ਸੀ ਕਿ ਆਪਣੇ ਘਰ ਸਹਿਜ ਪਾਠ ਆਰੰਭ ਕੀਤਾ ਹੋਇਆ, ਤਾਂ ਕਾਫੀ ਜਣਿਆਂ ਨੇ ਕਿਹਾ ਸੀ ਕਿ ਭਾਅ ਜੀ ਤੁਸੀਂ ਵਲੋਗ ਬਣਾਇਓ ਉਸ ਦੇ ਉੱਤੇ। ਤਾਂ ਕੱਲ੍ਹ ਸਹਿਜ ਪਾਠ ਦਾ ਭੋਗ ਹੈ, ਆਪਾਂ ਵਲੋਗ ਬਣਾਉਂਗੇ। ਉਸ ਤੋਂ ਪਹਿਲਾਂ ਕੁਛ ਆਪਣੇ ਮਹਿਮਾਨ ਆਏ ਹੋਏ, ਉਹਨਾਂ ਨਾਲ ਮਿਲਾਉਣਾ ਚਾਹੂੰਗਾ ਮੈਂ ਤੁਹਾਨੂੰ। ਉੱਧਰ ਪਾਪਾ ਜੀ ਆ ਪੁਰਾਣਾ ਵਲੋਗ ਦੇਖੀ ਜਾਂਦੇ ਆ, ਅੱਜ ਪਤਾ ਲੱਗਿਆ ਉਹਨਾਂ ਨੂੰ, ਇਹ ਨਹੀਂ ਪਤਾ ਵੀ ਇੱਕ ਹੋਰ ਵਲੋਗ ਤਿਆਰ ਹੋ ਗਿਆ ਹੁਣ। ਤਾਂ ਇੱਧਰ ਮੈਂ ਮਿਲਾਉਣਾ ਚਾਹੂੰਗਾ, ਇੱਧਰ ਭਾਣਜਾ ਆਪਣਾ, ਪਰ ਮੰਮੀ ਜੀ ਆ, ਵੱਡੇ ਬ੍ਰਦਰ ਨਾਲ ਗੱਲਾਂ ਕਰੀ ਜਾਂਦੇ ਆ, ਉਹਨਾਂ ਦਾ ਟ੍ਰਾਂਸਫਰ ਹੋਇਆ ਕੁਛ ਦਿਨ ਪਹਿਲਾਂ, ਅਤੇ ਅੰਦਰ ਬੱਚੇ ਅੰਦਰ ਆ। ਇੱਧਰ ਭੈਣ ਜੀ ਆ, ਵੱਡੇ ਸਿਸਟਰ ਆਪਣੇ, ਇੱਧਰ ਭਾਣਜਾ, ਅਤੇ ਹੋਰ ਵੀ ਕਾਫੀ ਮਹਿਮਾਨ ਆਉਣਗੇ, ਉਹਨਾਂ ਨਾਲ ਸਾਰਿਆਂ ਨਾਲ ਮਿਲਾਉਂਗੇ ਤੁਹਾਡੇ ਨੂੰ। ਅਤੇ ਚਲੋ, ਕੱਲ੍ਹ ਮਿਲਦੇ ਹਾਂ ਜੀ ਆਪਾਂ, ਫਿਲਹਾਲ ਲਈ ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਸੁਬਾਹ ਦੇ 5 ਵੱਜ ਚੁੱਕੇ ਆ, ਅਤੇ ਮੰਮੀ ਪਾਪਾ ਉੱਠ ਕੇ ਸੇਵਾ ਕਰਨ ਲੱਗ ਚੁੱਕੇ ਆ, ਮੈਂ ਵੀ ਹੁਣ ਉੱਠਿਆ, ਅਤੇ ਆਪਾਂ ਮਿਲਦੇ ਹੁਣੇ। ਲਓ ਜੀ, ਦਿਨ ਚੜ੍ਹ ਚੁੱਕਿਆ, ਤੁਸੀਂ ਚਿੜੀਆਂ ਦੀ ਚਹਿਚਹਾਟ ਸੁਣ ਸਕਦੇ ਹੋ, ਬੜੀ ਰੀਫਰੈਸ਼ਿੰਗ ਮੋਰਨਿੰਗ ਆ। ਅਤੇ ਮੈਂ ਇੱਕ ਵਾਰ ਸਾਰਿਆਂ ਨੂੰ ਗੁੱਡ ਮੋਰਨਿੰਗ ਕਹਿਣਾ ਚਾਹੂੰਗਾ, ਇਹ ਦਿਨ ਤੁਹਾਡੇ ਲਈ ਸ਼ੁਭ ਹੋਵੇ। ਬੜਾ ਪਿਆਰਾ ਦਿਨ ਚੜ੍ਹਿਆ ਅੱਜ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਲਓ ਜੀ, ਇਹ ਸੰਗਤਾਂ ਵੀ ਉੱਠ ਚੁੱਕੀਆਂ, ਅਤੇ ਵੱਡੀ ਬੇਟੀ ਦਿਵਜੋਤ ਅਤੇ ਛੋਟੀ ਸਹਿਦੀਪ, ਇਹਨਾਂ ਨੂੰ ਅਜੇ ਚਾਹ ਨਹੀਂ ਮਿਲੀ। ਲਓ ਜੀ, ਸਬਜ਼ੀਆਂ ਕੱਟੀਆਂ ਜਾ ਚੁੱਕੀਆਂ, ਅਤੇ ਤੜਕਾ ਤਿਆਰ ਹੋ ਰਿਹਾ। ਸਾਡੇ ਫਾਦਰ ਸਾਹਿਬ ਦਾਲ ਲਈ ਤੜਕਾ ਤਿਆਰ ਕਰ ਰਹੇ ਆ, ਅਤੇ ਮੰਮੀ ਜੀ ਉਹਨਾਂ ਦੀ ਹੈਲਪ ਕਰੀ ਜਾਂਦੇ, ਪਰ ਦਾਲ ਰਿੱਝੀ ਜਾਂਦੀ ਅਤੇ ਉਹਨੂੰ ਦਿਖ ਰਹੀ ਆ। ਮੰਮਾ ਇੰਸਟਰਕਸ਼ਨ ਦੇਈ ਜਾਂਦੇ, ਪਾਪਾ ਜੀ ਕਰ ਰਹੇ ਆ, ਅਤੇ ਹੁਣੇ ਥੋੜ੍ਹੀ ਦੇਰ ਬਾਅਦ ਪਿੰਡ ਦੀ ਸੰਗਤ ਨੇ ਆਉਣਾ ਸ਼ੁਰੂ ਕਰ ਦੇਣਾ, ਅਤੇ ਉਹਨਾਂ 'ਚ ਦਾਲ ਤਿਆਰ ਹੋ ਚੁੱਕੀ ਹੈ, ਤੜਕਾ ਵਿੱਚ ਪਾਉਣਾ ਬਾਕੀ ਹੈ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਆਂਟੀ ਜੀ ਆ ਚੁੱਕੀ ਆ, ਆਟੇ ਦੀ ਸੇਵਾ ਲਾ ਰਹੇ ਆ। ਤਾਂ ਲਓ ਜੀ, ਇੱਕ ਵਾਰ ਫਿਰ ਤੁਹਾਨੂੰ ਆਪਣੇ ਪਿੰਡ ਦਾ ਵਿਊ ਦਿਖਾਉਣੇ ਆ। ਇਹ ਛੱਤ ਤੋਂ ਲਿਆ ਗਿਆ ਵਿਊ ਹੈ, ਤਾਂ ਤੁਸੀਂ ਕਾਫੀ ਪਸੰਦ ਕੀਤਾ ਸੀ, ਮੈਂ ਪਹਿਲਾ ਵਲੋਗ ਬਣਾਇਆ ਸੀਗਾ ਉਹ 'ਚ ਤੁਹਾਨੂੰ ਦਿਖਾਇਆ ਸੀ ਪਿੰਡ ਦਾ, ਤੁਸੀਂ ਕਿਹਾ ਸੀ ਡਿਟੇਲਾਂ ਦਿਖਾਇਓ, ਤਾਂ ਡਿਟੇਲਾਂ ਅਗਲੇ ਵਲੋਗ 'ਚ ਦਿਖਾਵਾਂਗੇ। ਫਿਲਹਾਲ ਤੁਸੀਂ ਛੱਤ ਉੱਤੋਂ ਦਾ ਵਿਊ ਦੇਖ ਲਓ, ਅਤੇ ਲੰਗਰ ਦੀ ਸੇਵਾ ਇੱਥੇ ਚੱਲ ਰਹੀ ਆ। ਇੱਧਰ ਮੰਮੀ ਜੀ ਅਤੇ ਪਾਪਾ ਜੀ ਦਾਲ ਉਤਾਰਨ ਦੀ ਤਿਆਰੀ, ਜਮਨ ਲੱਗਦਾ ਨਾਲ ਬਣ ਚੁੱਕੀ ਹੈ ਜੀ ਲਓ, ਅਤੇ ਨਾਲ ਹੀ ਪਾਪਾ ਜੀ ਨੇ ਦੇਗ ਚੜ੍ਹਾਤੀ ਹੈ ਕੜਾਹੀ। ਤਾਂ ਜੀ, ਇੱਧਰ ਸਾਡਾ ਭਾਣਜਾ ਸੂਜੀ ਦੀ ਦੇਗ ਲਈ ਖੋਪਾ ਕੱਦੂਕਸ ਕਰ ਰਿਹਾ। ਤਾਂ ਜੀ, ਸੂਜੀ ਦੀ ਦੇਗ ਛੋਟੇ ਬਾਬਾ ਜੀ ਤਿਆਰ ਕਰਨਗੇ, ਪਾਪਾ ਜੀ ਨੇ ਇਹਨਾਂ ਦੀ ਡਿਊਟੀ ਲਾਈ ਆ, ਅਤੇ ਕੜਾਹ ਪ੍ਰਸ਼ਾਦੀ ਦੇਗ ਵੀ ਤਿਆਰ ਹੋ ਚੁੱਕੀ ਹੈ। ਠੀਕ ਹੈ ਜੀ, ਆਪਣੀ ਬਣਾਉਣ ਦੀ ਤਿਆਰੀ, ਆਪਾਂ ਬਣਾ ਕੇ ਫਿਰ ਲੈ। ਲਓ ਜੀ, ਆਪਾਂ ਬਣਾ ਲਿਆ, ਅਤੇ ਹੁਣ ਬਣਾਂਗੇ ਆਪਾਂ ਪੱਗ। ਲਓ ਜੀ, ਆਪਾਂ ਤਾਂ ਹੋ ਗਿਆ ਰੈਡੀ, ਹੁਣ ਤੁਹਾਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਵਾ ਕੇ ਲੈਣੇ ਆ। ਚਲੋ, ਨਾਨਕ ਨਿਜ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ, ਤੀਰਥ ਵਰਤ ਅਰਕਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨੈ ਫਲ ਜਾਗਤ ਹੈ, ਜਿਉਂ ਕੁੰਚਰ ਇਸ਼ਨਾਨ। ਇੱਧਰ ਵੀ ਚਹਿਲ ਪਹਿਲ ਚੱਲ ਰਹੀ ਹੈ ਪੂਰੀ, ਇੱਕ ਬੇਟਾ ਤਿਆਰ ਹੋ ਚੁੱਕਿਆ, ਇੱਕ ਉਹਦੀ ਮੰਮੀ ਤਿਆਰ ਕਰੀ ਜਾਂਦੀ ਆ।
ਸਰੀ ਗੱਲ ਬਾਤ ਹੁਣ ਕਿੱਥੇ ਆ ਜਾਈ ਇਧਰ ਮੰਮਾ ਜੀ ਵੱਡੇ ਬ੍ਰਦਰ ਦੇ ਬੱਚਿਆਂ ਨਾਲ ਗੱਲ ਕਰ ਰਹੇ ਵੀਡੀਓ ਕਾਲ ਤੇ ਕਰੋਨਾ ਦੇ ਚੱਲਦਿਆਂ ਉਹਨਾਂ ਤੋਂ ਪਹੁੰਚਿਆ ਨਹੀਂ ਗਿਆ ਭੋਗ ਤੇ ਵੀਡੀਓ ਕਾਲ 'ਤੇ ਗੱਲ ਹੋ ਰਹੀ ਆ ਕਾਫੀ ਉਦਾਸ ਆ ਮਾਣ ਮੰਮੀ ਦਾ ਕਿ ਉਹਨਾਂ ਦਾ ਨਹੀਂ ਪਹੁੰਚਿਆ ਗਿਆ ਬ੍ਰਦਰ ਦੀ ਡਿਊਟੀ ਕਾਫੀ ਟਾਈਮ ਇੱਥੇ ਸੀਗੀ ਪਰ ਹੁਣ ਉਹਨਾਂ ਦਾ ਡੱਬਾ ਲਈ ਟ੍ਰਾਂਸਫਰ ਹੋ ਗਿਆ ਤਾਂ ਹੁਣ ਉਹਨਾਂ ਦੀ ਡਿਊਟੀ ਉੱਥੇ ਆ ਤਾਂ ਭੋਗ 'ਤੇ ਉਹ ਪਹੁੰਚ ਨਹੀਂ ਪਾਏ ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰੀ ਧਰਮ ਪਤਨੀ ਰੁਪਿੰਦਰ ਕੌਰ ਕਾਫੀ ਖੁਸ਼ ਨਜ਼ਰ ਆ ਰਹੀ ਹੈ ਅਤੇ ਨਾਲ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਆਈਆਂ ਲੰਗਰ ਪਾਉਣ ਵਾਸਤੇ ਵਾਹਿਗੁਰੂ ਇਹਨਾਂ ਨੇ ਚੜ੍ਹਦੀ ਕਲਾ 'ਚ ਰੱਖੀ ਹੈ ਤੁਸੀਂ ਦੇਖ ਸਕਦੇ ਹੋ ਅਤੇ ਇੱਧਰ ਰੋਟੀਆਂ ਨੂੰ ਕੋਲਿਆਂ ਦੀ ਅੱਗ 'ਤੇ ਰੜਿਆ ਜਾ ਰਿਹਾ ਜਿੱਦਾਂ ਅੱਗ ਬਾਲ ਰਹੀ ਉੱਤੇ ਤਵੀ ਰੱਖ ਕੇ ਵੱਡੀ ਰੋਟੀਆਂ ਪਕਾਈਆਂ ਜਾ ਰਹੀਆਂ ਬਾਕੀ ਕੋਲਿਆਂ ਦੀ ਬਣੀ ਅੱਗ 'ਤੇ ਰੜੀ ਹੋਈ ਰੋਟੀ ਅਤੇ ਇੱਕ ਗੈਸ 'ਤੇ ਰੜੀ ਹੋਈ ਰੋਟੀ ਉਹਦਾ ਕਾਫੀ ਡਿਫਰੈਂਸ ਹੁੰਦਾ ਉਹਨੇ ਤੁਸੀਂ ਖਾ ਕੇ ਮਹਿਸੂਸ ਕਰ ਸਕਦੇ ਹੋ ਕੋਲਿਆਂ ਦੀ ਅੱਗ 'ਤੇ ਰੜੀ ਹੋਈ ਰੋਟੀ ਅਤੇ ਗੈਸ 'ਤੇ ਬਣੀ ਹੋਈ ਰੋਟੀ ਦਾ ਬਹੁਤ ਫਰਕ ਹੁੰਦਾ ਉਹ ਜ਼ਰੂਰ ਤੁਸੀਂ ਚੈੱਕ ਕਰਿਓ ਇੱਕ ਵਾਰ ਇੱਧਰ ਮੇਰੀਆਂ ਧੀਆਂ ਅਤੇ ਭੈਣ ਆਂਜਾ ਵੱਡੇ ਬ੍ਰਦਰ ਨਾਲ ਗੱਲ ਕਰ ਰਹੇ ਆ ਸਤਿ ਸ਼੍ਰੀ ਅਕਾਲ ਬੇਟਾ ਸਤਿ ਸ਼੍ਰੀ ਅਕਾਲ ਠੀਕ ਰਹੀ ਨਾ ਸੇਵਾਦਾਰਾਂ ਵੱਲੋਂ ਦਰੀਆਂ ਝਾੜੀਆਂ ਜਾ ਰਹੀਆਂ ਸੰਗਤ 'ਤੇ ਬੈਠਣ ਲਈ ਇਹ ਦੋ ਸੇਵਾਦਾਰ ਆਪਣੇ ਭਾਣਜੇ ਅਮਰਿੰਦਰ ਸਿੰਘ ਅਤੇ ਅੰਸ਼ਦੀਪ ਪਾਣੀ ਦੀ ਸੇਵਾ ਕਰ ਰਹੇ ਆ ਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਕਸ਼ਟ ਰਾਗ ਉਨਾਏ ਸੰਗ ਰਾਗ ਨੀਤੀਸ ਸਭੈ ਪੁੱਤਰ ਰਾਗਨ ਕੇ ਅਠਹਿ ਦਸ ਦੀਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸਹਿ ਭੰਗ ਗੁਰਪ੍ਰਸਾਦ ਜਪ ਪਿੰਡ ਸਭ ਤੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰਕੇ ਖਾਲਸਾ ਜੀ ਸਾਹਿਬ ਬੋਲਾਂ ਜੀ ਸ੍ਰੀ ਵਾਹਿਗੁਰੂ ਇੱਧਰ ਦੋ ਛੋਟੇ ਛੋਟੇ ਬੱਚੇ ਤੁਹਾਨੂੰ ਲੰਗਰ ਛਕਦੇ ਨਜ਼ਰ ਆ ਰਹੇ ਨੇ ਅਤੇ ਉੱਧਰ ਮੇਰੀਆਂ ਦੋ ਬੇਟੀਆਂ ਅਤੇ ਉਹਨਾਂ ਦੀ ਮੰਮਾ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਅਤੇ ਵੱਡੀ ਬੇਟੀ ਥੋੜ੍ਹਾ ਹੌਲੀ ਆ ਛੋਟੀ ਆਪਣੇ ਆਪ ਖਾ ਰਹੀ ਦੇਖੋ ਤੁਸੀਂ ਨੋਟ ਕਰਿਓ ਵੱਡੀ ਨੂੰ ਖਾਈ ਜਾਂਦੀ ਛੋਟੀ ਆਪ ਹੀ ਖਾਂਦੀ ਹੈ ਸਾਰੀ ਸੰਗਤ ਨੇ ਲੰਗਰ ਛਕਣੇ ਸਾਡੀ ਵਾਰੀ ਵੀ ਆ ਗਈ ਮੈਂ ਤਾਂ ਹੁਣ ਪਹੁੰਚ ਗਿਆ ਲੰਗਰ ਛਕਣੇ ਇੱਕ ਅੱਜ ਮੈਂ ਤੁਹਾਨੂੰ ਟਰੈਕ ਦੱਸਣਾ ਚਾਹੂੰਗਾ ਕਿ ਦਾਲ ਦੇ ਵਿੱਚ ਪ੍ਰਸ਼ਾਦ ਮਿਲਾ ਕੇ ਖਾਣ ਦਾ ਜੋ ਆਨੰਦ ਹੈ ਜੋ ਸਵਾਦ ਹੈ ਉਹ ਲੈ ਕੇ ਦੇਖੋ ਕਿਤੇ ਬਹੁਤ ਡਿਫਰੈਂਟ ਹੈ ਮੈਂ ਹਮੇਸ਼ਾ ਇੱਦਾਂ ਹੀ ਖਾਂਦਾ ਅਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ ਲੰਗਰ ਦੀ ਦਾਲ ਵਿੱਚ ਪ੍ਰਸ਼ਾਦ ਸੰਗਤਾਂ ਨੇ ਲੰਗਰ ਛਕ ਲਿਆ ਸਾਰੀਆਂ ਨੇ ਅਤੇ ਲਾਸਟ 'ਚ ਹੁਣ ਚਾਹ ਦਾ ਲੰਗਰ ਬਾਕੀ ਇਹ ਸਾਡੀ ਭਤੀਜੀ ਹੈ ਇਹ ਰੁਪਿੰਦਰ ਕੌਰ ਜੀ ਇਹ ਦੁੱਧ ਪੈ ਚੁੱਕਿਆ ਚਾਹ ਦੇ ਵਿੱਚ ਇੱਧਰ ਕੱਪ ਤਿਆਰ ਹੈ ਸੰਗਤਾਂ ਵੀ ਤਿਆਰ ਆ ਬਾਹਰ ਪੀਣ ਵਾਸਤੇ
ਲਓ ਜੀ ਮਹਾਰਾਜ ਜੀ ਦੀ ਸਵਾਰੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਹੀ ਅਸੀਂ ਸਾਰਿਆਂ ਲਈ ਸਾਰੀ ਕਾਇਨਾਤ ਲਈ ਦੁਆਵਾਂ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਅਤੇ ਤੰਦਰੁਸਤ ਰੱਖੇ ਅਤੇ ਜੇ ਕਰੋਨਾ ਕਾਲ ਜਲਦੀ ਖਤਮ ਹੋਵੇ ਅਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਇਹ ਪਿੱਛੇ ਤੁਸੀਂ ਦੇਖਦੇ ਹੋ ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।